ਸਭ ਤੋਂ ਅੱਛੀ ਜਿਹੜੀ ਦਵਾਈ ਹੈ ਉਹ ਹੈ ਐਲੀਅਮ ਸੀਪਾ, ਜਿਹੜਾ ਰਨੀ ਨੋਜ਼ ਤੇ ਇਚਿੰਗ ਆਈਜ਼ ਨੂੰ ਰੋਕਦੀ ਹੈ। ਐਲੀਅਮ ਸੀਪਾ ALIUMCEPA 30। ਇਹਦੀ ਪੋਟੈਂਸੀ ਹੈ ਜਰਮਨ ਜਾਂ ਫਰਾਂਸ ਦੀ ਕਿਸੇ ਕੰਪਨੀ ਦੀ ਲੈ ਲਓ ਔਰ ਇਹਦੇ 10 ਡ੍ਰੌਪਸ 3 ਟਾਈਮਸ ਲਓ। ਅਗਰ ਤੁਹਾਨੂੰ ਸਨੀਜ਼ਿੰਗ ਹੋ ਰਹੀ ਹੈ ਬਹੁਤ ਜ਼ਿਆਦਾ ਤੇ ਆਰਸੈਨਿਕਮ ਐਲਬਮ 30 ਉਹ ਵੀ ਇਹਦੇ ਵਿੱਚ ਹੀ ਪਾ ਲਓ, ਉਹਦੇ 5 ਡ੍ਰੌਪਸ ਇਹਦੇ ਨਾਲ ਐਡ ਕਰ ਲਓ। ਅਗਰ ਤੁਹਾਨੂੰ ਬਹੁਤ ਜ਼ਿਆਦਾ ਹੀ ਸਨੀਜ਼ਿੰਗ ਹੋ ਰਹੀ ਹੈ ਤਾਂ ਫਿਰ ਇੱਕ ਹੋਰ ਦਵਾਈ ਹੈ ਡਲਕਾ ਮਾਰਾ 30, ਉਹਦੇ ਵੀ 5 ਡ੍ਰੌਪ ਇਹਦੇ 'ਚ ਐਡ ਕਰ ਲਓ। ਅਤੇ ਜੇ ਤੁਹਾਡੇ ਫੇਸ਼ੀਅਲ ਪੇਨ ਹੋ ਰਿਹਾ, ਅੱਖਾਂ ਦਰਦ ਕਰ ਰਹੀਆਂ, ਤੰਗ ਹੋ ਰਹੇ ਹੋ, ਜਾਮ ਹੋ ਰਿਹਾ ਕੁਛ, ਤਾਂ ਫਿਰ ਇਹਦੀ ਦਵਾਈ ਹੈ ਨੈਟਰਮ ਮਿਊਰੈਟਿਕਮ 30। ਅਤੇ ਜੇ ਤੁਸੀਂ ਮੈਨੂੰ ਫੋਨ ਕਰ ਲਓ ਤਾਂ ਮੈਂ ਤੁਹਾਨੂੰ ਨੁਸਖਾ ਹੀ ਭੇਜ ਦਿਆਂਗਾ, ਜਾ ਕੇ ਕਿਤੋਂ ਲੈ ਲੈਣ।